Sat Shri Akal and please welcome Mr. Gurinder Bhatti, founder Optas Group, एक विजनरी एजुकेशनिस्ट और बिजनेस आइकॉन जिनकी जर्नी अमृतसर से लेकर ग्लोबल लीडरशिप तक ने इंटरनेशनल एजुकेशन और रियल एस्टेट इंडस्ट्री को रीडिफाइन किया है। रियल एस्टेट, ऑटोमोटिव और इंडस्ट्रियल सेक्टर्स में उनका योगदान पंजाब रीजन के ग्रोथ को नई डायमेंशंस दे रहा है। वेलकम टू आवर शो। थैंक यू वेरी मच जी। सारे श्रोतिਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਭੱਟੀ ਸਾਹਿਬ ਮੈਨੂੰ ਦੱਸੋ ਥੋੜੀ ਕਹਾਣੀ ਇਸ ਤਰ੍ਹਾਂ ਮੈਂ ਸਾਰਿਆਂ ਤੋਂ ਸੁਣਿਆ ਹੈਗਾ ਐਂਡ ਯੂ ਆਰ ਅ ਜੈਮ ਫॉर ਪੰਜਾਬ। ਸਾਰੇ ਕਹਿੰਦੇ ਕਿ ਇਹਨਾਂ ਦੀ ਸਟੋਰੀ ਬਿਲਕੁਲ ਫਿਲਮੀ ਹੈਗੀ ਹੈ, ਇੱਕ ਫਰਮ ਲਾਈਕ ਇਫ ਆਈ ਮੇ ਸੇ ਰੈਗਸ ਟੂ ਰਿਚਸ ਔਰ ਟੂ ਬਿਕਮ ਅ ਹੀਰੋ। ਥੋੜਾ ਆਪਣੀ ਕਹਾਣੀ ਬਾਰੇ ਦੱਸੋ। ਆਈ ਬੋਰਨ ਬrought up in ਅੰਮ੍ਰਿਤਸਰ ਐਂਡ ਛੋਟੇ ਹੁੰਦਿਆਂ ਤੋਂ ਹੀ ਕਾਫੀ ਮੈਂ ਕਹਿੰਦਾ ਕਿ ਸਟਰਗਲਿੰਗ ਡੇਜ਼ ਜਾਂ ਇਹ ਚੀਜ਼ਾਂ ਦੇਖੀਆਂ ਹੋਈਆਂ ਸੀ ਕਿ ਮਤਲਬ ਇੱਕ ਟਾਈਮ 'ਤੇ ਹੀ ਮਤਲਬ ਇੱਕੋ ਛੋਟੇ ਜਿਹੇ ਘਰ ਦੇ ਵਿੱਚ ਅਸੀਂ 5 ਜਣੇ ਰਹਿੰਦੇ ਸੀ, ਮੈਂ, ਫਾਦਰ, ਮਦਰ, ਛੋਟੇ ਭੈਣ ਭਰਾ। ਅੱਛਾ। ਅਤੇ ਸਵੇਰੇ ਉੱਠਦੇ ਸੀ ਉਸੇ ਕਮਰੇ 'ਚ, ਦਿਉੜੀ ਹੁੰਦੀ ਸੀ ਨਾਲ। ਅੱਛਾ। ਅਤੇ ਉੱਥੇ ਨਾਲ ਹੀ ਟੇਬਲ ਲਗਾ ਕਰਕੇ PCO ਖੋਲ੍ਹ ਲੈਂਦੇ ਸੀਗੇ। ਉਸ ਜ਼ਮਾਨੇ ਦੇ ਵਿੱਚ PCO ਦਾ ਕੰਮ ਹੁੰਦਾ ਸੀਗਾ। ਬਿਲਕੁਲ ਯਾਦ ਹੈ ਜੀ। ਤਾਂ ਮਾਈ ਮੋਮ ਵੈਨ ਆਈ ਵਾਜ਼ ਵੈਰੀ ਯੰਗ 10-12 years old, ਅਤੇ ਮੇਰੀ ਮੋਮ ਉਸ ਟਾਈਮ 'ਤੇ ਲੰਡਨ ਗਏ ਸੀਗੇ ਕਿਉਂਕਿ ਉਹ ਟਾਈਮ 'ਤੇ ਵੀਜ਼ਾਸ ਵਗੈਰਾ ਐਂਡ ਉੱਥੇ ਜਾ ਕਰਕੇ ਟੂਰਿਸਟ ਵੀਜ਼ੇ 'ਤੇ ਉਹਨਾਂ ਨੇ ਕਿਸੇ ਫੈਕਟਰੀ ਜੋਬ ਵਗੈਰਾ ਕੀਤੀ ਕਿ ਕੁਛ ਪੈਸੇ ਜੋੜ ਕੇ ਇੰਡੀਆ ਲਿਜਾ ਜਾ ਤਾਂ ਜੋ ਕੋਈ ਕੰਮ ਕਰ ਸਕੀਏ। ਅਤੇ ਫਾਦਰ ਮੇਰੇ ਦਾ ਤੇਲ ਦਾ ਡਿਪੂ ਹੁੰਦਾ ਨਾ ਜੀ, ਉਹ ਵਾਲਾ ਮੇਰੇ ਦਾਰ ਜੀ ਦਾ, ਮੇਰੇ ਪਾਪਾ ਦਾ ਉਹ ਹੁੰਦਾ ਸੀਗਾ ਐਂਡ ਜਿੱਤ ਕਣਕ ਉਹ ਤੇਲ ਆਉਂਦੀ ਸੀ। ਸੋ ਬਹੁਤ ਹੀ ਜ਼ਿਆਦਾ ਮੈਂ ਕਹਾਂਗਾ ਕਿ ਵੀ ਗਰੀਬੀ ਵੀ ਦੇਖੀ ਹੋਈ ਹੈ। ਮੇਰੀ ਭੂਆ ਸੀ ਲੰਡਨ ਵੀ ਆਈ, ਅਤੇ ਜਦੋਂ ਉਹ ਇੱਥੇ ਆਉਂਦੇ ਸੀਗੇ ਅਤੇ ਉਹ ਓਮਨੀ ਕਾਰ ਉਸ ਟਾਈਮ 'ਤੇ ਜਿਹਨੂੰ ਅਸੀਂ ਵੈਨ ਕਹਿੰਦੇ ਹਾਂ ਉਹਨੂੰ ਉਹ ਕਿਰਾਏ 'ਤੇ ਲੈਂਦੇ ਸੀ। ਅੱਛਾ। ਅਤੇ 100 ਰੁਪਈਆ ਰੋਜ਼ ਦਾ ਕਿਰਾਇਆ ਸੀ ਉਹਦਾ। ਤਾਂ ਮੈਨੂੰ ਹੁੰਦਾ ਸੀ ਕਿ ਅਸੀਂ ਜਿਹੜੇ 100 ਰੁਪਏ ਹਫ਼ਤੇ 'ਚ ਇੱਕ ਵਾਰ ਆ ਜਾਏ ਅਤੇ ਖੁਸ਼ੀ ਮਨਾਉਂਦੇ ਹਾਂ, ਅਤੇ ਰੋਜ਼ ਦਾ ਤੁਸੀਂ ਗੱਡੀ ਘੁੰਮਣ ਦਾ ਕਿਰਾਇਆ ਦੇ ਰਹੇ ਹੋ। ਮੈਂ ਆਪਣੇ ਫੁੱਫੜ ਨੂੰ ਪੁੱਛਿਆ ਤੁਹਾਡੇ ਕੋਲ ਇੰਨੇ ਪੈਸੇ ਕਿੱਥੋਂ ਆਏ? ਉਹ ਕਹਿੰਦਾ ਲੰਡਨ ਨਾ ਪੇੜਾਂ ਦੇ ਪੈਸੇ ਉਗਦੇ। ਕਿਡ ਲਾਈਕ ਮੀ 13-14 years old, ਮੇਰੇ ਦਿਮਾਗ ਫਸ ਗਈ ਕਿ ਉੱਥੇ ਪੇੜਾਂ 'ਤੇ ਉਗਦੇ ਆ, ਮੈਂ ਲੰਡਨ ਜਾਣਾ। ਮੈਂ ਕਿ ਉਸ ਟਾਈਮ ਦੇ ਉੱਤੇ ਪਾਪਾ ਦਾ ਕੇਬਲ ਦਾ ਕੰਮ ਸੀਗਾ, ਸੋ ਕੇਬਲ ਦੀਆਂ ਤਾਰਾਂ ਠੀਕ ਕਰਨੀਆਂ, ਮੋਡੀਲੇਟਰ ਚਲਾਉਣੇ, DP ਮੀਟਰਸ ਨੂੰ ਮਤਲਬ ਕਿੱਦਾਂ ਸਿਗਨਲਸ ਦੇਣੇ ਆ। ਉਸ ਟਾਈਮ 'ਤੇ ESPN ਸਟਾਰ ਸਪੋਰਟਸ ਦਾ ਟਾਈਮ, ESPN ਦਾ ਟਾਈਮ ਸੀਗਾ। ਸਾਡੇ DAV ਸਕੂਲ ਦਾ ਹਰਵਿੰਦਰ ਸਿੰਘ ਟੋਰਾਂਟੋ 'ਚ ਮੈਚ ਹੋ ਰਿਹਾ ਸੀ ਇੰਡੀਆ ਐਂਡ ਪਾਕਿਸਤਾਨ ਦਾ, ਉਹਨੇ ਖੇਡਿਆ ਸੀ ਐਂਡ 5 ਮੈਚ ਸੀਗੇ ਅਤੇ ਉਹਦੇ ਸਿਗਨਲਸ ਮੈਂ ਮਤਲਬ ਕਿਸੇ ਤਰੀਕੇ ਦੇ ਨਾਲ ਆਈ ਮੇਡ ਸ਼ੋਰ ਕਿ ਵੀ ਉਹ ਸਿਗਨਲਸ ਚੋਰੀ ਕਰਕੇ ਚਲਾਤਾ। ਅਤੇ ਆਈ ਵਾਜ਼ ਕਾਲਡ ਬਾਈ ਫਿਊ ਪੀਪਲ ਕਿ ਇਹ ਸਿਗਨਲਸ ਕਿੱਥੋਂ ਆਏ। ਫਿਰ ਮੈਨੂੰ ਨਾ ਕਿਸੇ ਨੇ ਇੱਕ ਐਡਵਾਈਸ ਕੀਤੀ, ਉਹ ਕਹਿੰਦੇ ਤੈਨੂੰ ਰੱਬ ਨੇ ਜਿਹੜੀ ਬਖਸ਼ਿਸ਼ ਕੀਤੀ ਹੈ ਨਾ, ਆਪਣਾ ਦਿਮਾਗ ਸਿੱਧੇ ਬੰਨੇ ਲਾ, ਬਹੁਤ ਤਰੱਕੀ ਕਰੇਗਾ। ਬਟ ਅਗੇਨ ਵੈਨ ਯੂ ਆਰ 15-16 ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ। ਇਹ ਗਿਆਨ ਦੇਣ ਵਾਸਤੇ ਵੀ ਨਾ ਇੱਕ ਜਰਨੀ ਤੈਅ ਕਰਨੀ ਪੈਂਦੀ। ਬਿਲਕੁਲ ਐਕਸਪੀਰੀਅੰਸ ਚਾਹੀਦਾ ਜ਼ਿੰਦਗੀ ਦੇ, ਉਹ ਖਾਣੇ ਜ਼ਰੂਰੀ ਹੁੰਦੇ। ਉਦੋਂ ਤੇ ਸਭ ਤੋਂ ਜ਼ਿਆਦਾ ਜ਼ਰੂਰਤ ਸੀਗੀ ਇਹ ਵਾਲੀ ਕਿ ਪੈਸੇ ਕਮਾਉਣੇ। ਮੈਂ ਕੋਈ ਪੜ੍ਹਾਈ 'ਚ ਇੰਟਰਸਟ ਨਹੀਂ, ਕਿਸੇ ਹੋਰ ਚੀਜ਼ 'ਚ ਇੰਟਰਸਟ ਨਹੀਂ, ਸਿਰਫ ਇੱਕੋ ਜਨੂੰਨ ਸੀ ਪੈਸੇ ਇਕੱਠੇ ਕਰਕੇ ਬਾਹਰ ਜਾਣਾ। ਮਾਈ ਮੋਮ ਆਈਡੈਂਟੀਫਾਈਡ ਇਟ ਐਂਡ ਸ਼ੀ ਮੈਂਸ਼ਨ ਵਨ ਥਿੰਗ ਕਿ ਜੇ ਬਾਹਰ ਜਾਣਾ ਨਾ ਤਾਂ 12ਵੀਂ ਘੱਟੋ ਘੱਟ ਕਰਨੀ ਪੈਣੀ, 10ਵੀਂ ਨਹੀਂ ਕਰੇਗਾ ਨਾ ਤਾਂ ਪਾਸਪੋਰਟ ਹੀ ਨਹੀਂ ਬਣਨਾ। ਇਹਨਾਂ ਨੇ ਮੇਰਾ ਪਾਸਪੋਰਟ ਨਹੀਂ ਬਣਵਾਇਆ। ਮੈਂ 10th ਇਸ ਕਰਕੇ ਪਾਸ ਕੀਤੀ ਕਿ ਮੇਰਾ ਪਾਸਪੋਰਟ ਬਣ ਜਾਏ। ਅੱਛਾ, ਮਤਲਬ ਪੜ੍ਹਾਈ 'ਚ ਜ਼ਿਆਦਾ ਇੰਟਰਸਟ ਸੀ ਨਹੀਂ, ਮੇਰਾ ਇੱਕੋ ਜਨੂੰਨ ਸੀ ਨਾ, ਪੈਸੇ ਕਮਾਉਣੇ ਆ, ਕੁਛ ਕਰਨਾ ਜ਼ਿੰਦਗੀ 'ਚ। ਕਿਉਂ ਗਰੀਬੀ ਬਹੁਤ ਦੇਖੀ ਔਰ ਇਹ ਵੀ ਦੇਖਿਆ ਸੀ ਉਹ ਟਾਈਮ ਡਿਫਰੈਂਟ ਸੀਗੇ, ਮਤਲਬ ਗਲੀਆਂ 'ਚ ਰਹਿਣਾ ਐਂਡ ਮਤਲਬ ਜੇ ਤੁਹਾਡੀ ਭੈਣ ਜਾ ਰਹੀ ਹੈ ਅਤੇ ਸੀਟੀਆਂ ਮਾਰ ਕੇ ਲੋਕਾਂ ਨੇ ਨਿਕਲਣਾ, ਬਹੁਤ ਕੁਛ ਜ਼ਿੰਦਗੀ 'ਚ ਫੇਸ ਕੀਤਾ। ਉਹ ਇਹ ਸੀਗਾ ਕਿ ਮੇਰੀ ਭੈਣ ਗੱਡੀ 'ਚ ਜਾਊਗੀ ਬਟ ਉਹਦੇ ਲਈ ਪੈਸੇ ਚਾਹੀਦੇ, ਤੁਰ ਕੇ ਨਹੀਂ ਜਾਊਗੀ। ਸੋ ਆਈ ਵੈਂਟ ਟੂ ਲੰਡਨ ਫਾਈਨਲੀ ਪੈਸੇ ਇਕੱਠੇ ਹੋਏ and I was 17 and a half. Oh wow. When I went to London, ਪਹਿਲਾਂ ਦੱਸੋ 10th ਹੋ ਗਈ ਸੀ? 10th ਹੋ ਗਈ, 12th ਹੋ ਗਈ। ਅੱਛਾ, ਸਾਰਾ ਹੋ ਗਿਆ। ਹਾਂ, ਫਿਰ ਤੇ I went to London and I reached there and 에ਅਰਪੋਰਟ 'ਤੇ ਜਦੋਂ ਮੈਂ ਉਤਰਿਆ ਅਤੇ ਮੇਰੀ ਫਲਾਈਟ ਤਕਰੀਬਨ 18-20 ਘੰਟੇ ਲੇਟ ਸੀਗੀ। ਮੈਨੂੰ ਲੈਣ ਕੋਈ ਨਹੀਂ ਸੀ ਆਇਆ ਕਿਉਂਕਿ ਕੋਈ ਮੋਬਾਈਲ ਫੋਨ ਨਹੀਂ ਸੀ ਹੁੰਦੇ ਉਸ ਜ਼ਮਾਨੇ 'ਚ। ਮੈਨੂੰ ਮੇਰੀ ਯੂਨੀਵਰਸਿਟੀ ਜਿੱਥੋਂ ਐਡਮਿਸ਼ਨ ਲੈ ਕੇ ਗਿਆ ਸੀਗਾ ਉਹ ਲੈ ਗਏ। 300 ਪਾਉਂਡ ਮੇਰੀ ਜੇਬ 'ਚ ਸੀਗੇ ਦਿਵਿਆ ਜੀ। ਮੈਨੂੰ ਪਹਿਲੀ ਰਾਤ ਉਹਨਾਂ ਨੇ ਕਿਹਾ, ਔਰ ਮੈਂ ਐਡਾ ਡਲ ਬੱਚਾ ਸੀ ਕਿ ਇੰਗਲਿਸ਼ ਹਲਕੀ ਜੀ ਸਮਝ ਲਈਦੀ ਸੀ, ਬੋਲ ਨਹੀਂ ਸੀ ਪਾਉਂਦਾ ਮੈਂ। ਅੱਛਾ, ਓਕੇ। ਐਂਡ ਮੈਨੂੰ ਉਹਨੇ ਕੁਛ ਬੋਲਿਆ ਅਤੇ ਮੈਨੂੰ ਇੰਨਾ ਕੀ ਸਮਝ ਆਈ ਕਿ ਵੀ ਜੇ ਇੱਥੇ ਰਾਤ ਰਹਿਣਾ ਤਾਂ 100 ਪਾਉਂਡ ਦੇਣਾ ਪੈਣਾ। 100 ਪਾਉਂਡ ਉਸ ਵੇਲੇ? ਔਰ ਮੇਰੇ ਕੋਲ 300 ਸੀ। ਆਈ ਸੈਡ ਨੋ,
ਵਾਟਰਲੂ ਸਟੇਸ਼ਨ ਤੇ ਰਾਤ ਕੱਟੀ ਐਂਡ ਨਾਲ ਮੇਰੇ ਇੱਕੋ ਬੈਠਾ ਹੋਇਆ ਬੰਦਾ, ਉਹ ਤਾਂ ਮੈਨੂੰ ਬਾਅਦ ਚ ਸਮਝ ਆਈ ਕਿ ਉਹ ਭਿਖਾਰੀ ਹੁੰਦੇ ਆ ਜਿਹੜੇ ਉਹ ਵਾਇਲਨ ਵਗੈਰਾ ਵਜਾਉਂਦੇ ਆ ਤੇ ਪੈਸੇ ਇਕੱਠੇ ਕਰਦੇ, ਉਦੋਂ ਨਹੀਂ ਸੀ ਸਮਝ ਆਈ ਯਾਰ ਇਹ ਐਡਾ ਅਮੀਰ ਆਦਮੀ ਹੈ, ਕੋ ਵਾਇਲਨ ਹੈ, ਜੇ ਇੱਥੇ ਬੈਠ ਸਕਦਾ ਤਾਂ ਮੈਂ ਕਿਉਂ ਨਹੀਂ ਬੈਠ ਸਕਦਾ। ਮੈਂ ਉਹਦੇ ਨਾਲ ਹੀ ਲੱਗ ਕੇ ਰਾਤ ਕੱਟ ਲਈ। ਅਗਲੇ ਦਿਨ ਮੈਂ ਵਾਪਸ ਆਪਣੀ ਭੂਆ ਜੀ ਦੇ ਘਰੇ ਪਹੁੰਚਿਆ, ਜਰਨੀ ਸ਼ੁਰੂ ਹੋ ਗਈ ਜੀ। ਪੇੜਾ ਪੂੜਾ ਦੇ ਪੈਸੇ ਸਮਝ ਆ ਗਏ ਕਿ ਨਹੀਂ ਲੱਗੇ ਹੁੰਦੇ, ਮਿਹਨਤ ਕਰਨੀ ਪੈਣੀ। ਮਾਈ ਫਸਟ ਜੌਬ ਵਾਜ਼ ਆਫ ਵੇਟਰ ਐਟ ਪੰਜਾਬੀ ਰੈਸਟੋਰੈਂਟ ਸਾਊਥ ਹਾਲ। ਅੱਛਾ। ਜਦੋਂ ਉੱਥੇ ਪਤੀਲੇ 'ਚ ਵੜ ਕੇ ਪਤੀਲੇ ਮਾਂਜੇ ਤੇ ਉਦੋਂ ਡੈਡੀ ਦੀ ਬਹੁਤ ਯਾਦ ਆਈ, ਰੋਇਆ ਐਂਡ ਮਾਫੀਆਂ ਮੰਗੀਆਂ ਕਿ ਸੌਰੀ ਮੈਂ ਤੁਹਾਡੇ ਨਾਲ ਲੜਦਾ ਰਹਿੰਦਾ ਸੀਗਾ ਤੇ ਬਟ ਮੈਂ ਮੁੜਦਾ ਨਹੀਂ, ਕੁਛ ਕਰਕੇ ਆਊਂਗਾ। 2 years of the journey made me very very strong. So my 2 years of journey ਮੈਂ ਕਿਤੇ ਜਾ ਕਰਕੇ 1 ਰੁਪਏ ਦੀ ਕਿਤੇ ਰੋਟੀ ਨਹੀਂ ਖਾਧੀ, ਕਿਸੇ ਰੈਸਟੋਰੈਂਟ 'ਚ ਕੋਈ ਦੋਸਤ ਨਹੀਂ ਬਣਾਇਆ, ਕੋਈ ਸ਼ਾਪਿੰਗ ਨਹੀਂ ਕੀਤੀ। 7 ਦਿਨ ਕੰਮ ਤੇ ਕੰਮ ਤੋਂ ਘਰ, ਬਸ ਪੈਸੇ ਕਮਾਉਣੇ, ਕੁਛ ਨਹੀਂ, ਪੈਸੇ ਜੋੜੇ। ਹਾਂ। ਔਰ ਆਪਣੇ ਘਰ ਹਰ ਮਹੀਨੇ ਮੈਂ 700 ਤੋਂ 1000 ਪਾਉਂਡ ਜੋੜ ਕੇ ਭੇਜ ਦਿੰਦਾ ਸੀ। ਐਂਡ ਇੱਕ ਦਿਨ ਮੇਰੇ ਕੋਲ ਪੈਸੇ ਇਕੱਠੇ ਹੋਏ 5000 ਪਾਉਂਡ, ਮੈਂ ਘਰੇ ਭੇਜੇ ਤੇ ਮੈਂ ਪਾਪਾ ਨੂੰ ਫੋਨ ਕੀਤਾ, ਮੈਂ ਕਿਹਾ ਗੱਡੀ ਲੈ ਲਓ ਤੇ ਕਿਉਂਕਿ ਕਰਜ਼ਾ ਲਾਤਾ ਸੀਗਾ, 3 ਲੱਖ ਰੁਪਈਆ ਲੱਗਾ ਸੀ, ਉਹ ਕਰਜ਼ਾ ਲਾਤਾ ਸੀਗਾ। ਐਂਡ ਸੋਇਆ ਮਤਲਬ ਉਹ ਜਿਹੜੀਆਂ ਚੀਜ਼ਾਂ ਪੂਰੀਆਂ ਕਰਨੀਆਂ ਸੀ ਉਹ ਕੀਤੀਆਂ, ਹੌਲੀ ਹੌਲੀ ਸਾਰਾ ਕੁਝ ਕੀਤਾ। ਮੈਨੂੰ ਉੱਥੇ ਮੁੰਡਾ ਮਿਲਿਆ ਬਾਦਲ, ਹੀ ਸੈਡ ਵਨ ਥਿੰਗ ਦੈਟ ਤੂੰ ਇੱਥੇ ਕਿੱਦਾਂ ਆ? ਮੈਂ ਕਿਹਾ ਮਤਲਬ ਸਟੂਡੈਂਟ ਵੀਜ਼ੇ ਦੇ, ਕਹਿੰਦਾ ਮਤਲਬ ਇੱਦਾਂ ਕੀਤਾ ਉਹਨੇ, ਕਹਿੰਦਾ ਜਹਾਜ਼ 'ਚ ਹੈ। ਕਿਹਾ ਹਾਂ ਜਹਾਜ਼ 'ਚ ਹੈ, ਹੋਰ ਕਿੱਦਾਂ ਆਈਦਾ? ਕਹਿੰਦਾ ਯੂ ਮੀਨ ਪਾਸਪੋਰਟ 'ਤੇ ਆਇਆ? ਮੈਂ ਕਿਹਾ ਯਾਰ ਹੋਰ ਗੈਸ ਕਾਪੀ 'ਤੇ ਆਈਦਾ। ਐਂਡ ਕਹਿੰਦਾ ਹਾਂ ਮੈਂ ਜੰਗਲਾਂ 'ਚ 20 ਦਿਨ ਧੱਕੇ ਖਾ ਕੇ ਬਿਨਾਂ ਕੁਝ ਖਾਧੇ ਪੀਤੇ ਡੰਕੀ ਰੂਟ ਤੋਂ ਆਇਆ। ਮੈਨੂੰ ਉਦੋਂ ਪਹਿਲੀ ਵਾਰ ਪਤਾ ਲੱਗਾ ਕਿ ਡੰਕੀ ਰੂਟ ਨਾਮ ਦੀ ਕੋਈ ਚੀਜ਼ ਹੁੰਦੀ। ਤਾਂ ਕਹਿੰਦਾ ਜੇ ਤੂੰ ਸਟੂਡੈਂਟ ਵੀਜ਼ੇ 'ਤੇ ਆਇਆ ਕੀ ਤੂੰ ਮੇਰੀ ਨਾਲ ਦੀ ਦਾ ਵੀਜ਼ਾ ਲਵਾ ਦੇਗਾ? ਮੈਂ ਕਿਹਾ ਯਾਰ ਤੂੰ ਮੈਨੂੰ ਕਿਹਾ ਕਿ ਪਿਛਲੇ 7-8 ਸਾਲ ਤੋਂ ਤੂੰ ਇੱਥੇ ਰਹਿ ਰਿਹਾ ਐਂਡ ਯੂ ਆਰ ਆਫ ਏਜ ਆਫ 25-26, ਤੇਰਾ ਵਿਆਹ ਬਚਪਨ 'ਚ ਹੋ ਗਿਆ ਸੀ। ਕਹਿੰਦਾ ਹਾਂ ਸਾਡੇ ਪਿੰਡਾਂ 'ਚ ਫੋਟੋ ਦਿਖਾ ਕੇ ਕੁੜੀ ਦਾ ਰਿਸ਼ਤਾ ਰੋਕ ਲੈਂਦੇ ਔਰ ਮੈਂ ਉਹਨਾਂ ਵਿਆਹ ਕਰਾਉਣਾ, ਮੈਂ ਮੇਰੀ ਮੰਗੇਤਰ ਹੈ। ਮੈਂ ਕਿਹਾ ਮਤਲਬ ਤੁਸੀਂ ਇੱਕ ਦੂਜੇ ਨੂੰ ਮਿਲੇ ਨਹੀਂ? ਕਹਿੰਦਾ ਨਹੀਂ, ਦੈਟ ਵਾਜ਼ ਸੋ ਸ਼ੌਕਿੰਗ ਟੂ ਮੀ ਇਨ ਦੈਟ ਟਾਈਮ। ਮੈਂ ਕਿਹਾ ਅੱਜ ਵੀ ਇੱਦਾਂ ਹੈ ਟਾਈਮ? ਕਹਿੰਦਾ ਹਾਂ ਬਟ ਸਾਨੂੰ ਅਵੇਅਰਨੈਸ ਨਹੀਂ ਹੈ। ਜੇ ਤੂੰ ਆਪਣਾ ਵੀਜ਼ਾ ਆਪ ਲਗਾਇਆ ਤੇ ਤੂੰ ਮੇਰੀ ਵਾਈਫ ਦਾ ਵੀਜ਼ਾ ਲਵਾ ਸਕਦਾ। ਉਸ ਟਾਈਮ ਤੇ ਨਾ ਮੋਬਾਈਲ ਫੋਨ ਨਹੀਂ ਸੀ, ਅਸੀਂ ਬੂਥ ਤੇ ਜਾ ਕਰਕੇ ਮੈਂ ਜੋ ਐਕਸ਼ਨਸ ਲਿੱਤੇ, ਆਈ ਟੋਲਡ ਹਰ, ਸ਼ੀ ਗॉट ਦ ਵੀਜ਼ਾ। ਮੇਰੀ ਉਹਦੀ ਸ਼ਰਤ ਸੀ ਕਿ ਤੂੰ ਮੇਰਾ 6 ਮਹੀਨੇ ਦਾ ਕਿਰਾਇਆ ਦੇਂਗਾ, 1000 ਪਾਉਂਡ ਦੇਂਗਾ, ਮੈਨੂੰ ਕਸੀਨੋ ਲੈ ਕੇ ਜਾਏਗਾ, ਮੈਨੂੰ ਰੈਸਟੋਰੈਂਟ 'ਚ ਰੋਟੀ ਖਵਾਏਗਾ ਔਰ ਸ਼ਾਪਿੰਗ ਕਰਾਏਗਾ, ਜਿਹੜੇ ਬਾਕੀ ਸਾਰੇ ਨਹੀਂ ਕਰ ਸਕਦੇ। ਯੂ ਵਰ ਅ ਜੁਗਾੜੂ ਆਲਵੇਜ਼। ਯਾ ਮਤਲਬ ਯਾਰ ਤੁਸੀਂ ਜੁਗਾੜੂ ਕਹਿ ਲਓ, ਅੱਜ ਦੀ ਲੈਂਗੁਏਜ ਉਹਨੂੰ ਇਨੋਵੇਟਿਵ ਕਹਿ ਦੋ। ਬਿਲਕੁਲ, ਦੈਟਸ ਮਤਲਬ ਪਰ ਜੁਗਾੜ ਦਾ ਜਿਹੜਾ ਮਜ਼ਾ ਹੈ ਐਬਸੋਲੂਟਲੀ ਦੈਟ ਇਨੋਵੇਸ਼ਨ 'ਚ ਨਹੀਂ ਹੈਗਾ। that gives you a kick. So I made it happen. Yes, lovely. Then ਉਹਨੂੰ ਮੈਂ ਜਦੋਂ ਯੂਨੀਵਰਸਿਟੀ ਲੱਗ ਗਿਆ, ਯੂਨੀਵਰਸਿਟੀ ਨੇ ਮੈਨੂੰ 700 ਕੇ 1000 ਪਾਉਂਡ ਦਾ ਚੈੱਕ ਦੇ ਦਿੱਤਾ ਐਂਡ ਆਈ ਵਾਸ ਕੈਲਕੂਲੇਟਿੰਗ। ਮੈਨੂੰ ਰੈਸਟੋਰੈਂਟ 'ਚ ਰੋਟੀ ਖਾਣ ਨੂੰ ਮਿਲ ਗਈ, ਮੈਨੂੰ ਕਸੀਨੋ ਦੇ ਦਰਸ਼ਨ ਹੋ ਗਏ, ਮੇਰਾ 6 ਮਹੀਨੇ ਦਾ ਕਿਰਾਇਆ ਚਲਾ ਗਿਆ, 1000 ਪਾਉਂਡ ਨੇ ਮੈਨੂੰ ਕੈਸ਼ ਦੇ ਦਿੱਤਾ ਔਨ ਦਾ ਟੌਪ ਆਫ ਇਟ। ਯੂਨੀਵਰਸਿਟੀ ਨੇ ਦੇ ਦਿੱਤਾ, ਤੋਂ ਵਧੀਆ ਕਾਰੋਬਾਰ ਹੀ ਕੋਈ ਨਹੀਂ। ਮੈਂ ਸਾਰਾ ਮਹੀਨਾ 7 ਦਿਨ ਕੰਮ ਕਰਕੇ 1000, ਕਿਤੇ ਓਵਰ ਟਾਈਮ ਮਿਲ ਜੇ 1100-1200, ਇਹ ਤੋਂ ਜ਼ਿਆਦਾ ਪੈਸੇ ਨਹੀਂ ਕਮਾ ਪਾਉਂਦਾ। ਐਂਡ ਦਿਸ ਇਜ਼ ਦਾ ਬੈਸਟ ਬਿਜ਼ਨਸ ਟੂ ਬੀ ਇਨ। ਮੇਰਾ ਵੀਜ਼ਾ 7 ਦਿਨ ਦਾ ਰਹਿ ਗਿਆ ਸੀ ਕਿ ਜਾਂ ਮੈਂ ਵੀਜ਼ਾ ਐਕਸਟੈਂਡ ਕਰਾ ਕੇ ਉੱਥੇ ਪਰਮਾਨੈਂਟ ਹੋ ਜਾਂਦਾ ਤੇ ਜਾਂ ਰਿਸਕ ਲਵਾਂ ਔਰ ਵਾਪਸ ਆ ਜਾ। I took the risk. I came back in 2003. My dad did not supported me ਕਿ ਲੋਕੀ ਮਰਦੇ ਆ ਬਾਹਰ ਜਾਣ ਨੂੰ। ਜਦੋਂ ਰੱਬ ਨੇ ਤੈਨੂੰ ਫਲ ਲਾਏ, ਜਦੋਂ ਤੈਨੂੰ ਕਾਮਯਾਬੀ ਮਿਲੀ ਤੇ ਤੂੰ ਉਹਨੂੰ ਲੱਤ ਮਾਰ ਕੇ ਆ ਗਿਆ। ਮੈਂ ਕਿਹਾ ਪਾਪਾ ਨਹੀਂ, ਆਪਾਂ ਕਾਰੋਬਾਰ ਕਰਾਂਗੇ। ਤੋ ਡੈਡ did not support it ਕਿਉਂਕਿ ਉਹਨਾਂ ਦਾ ਈਗੋ ਬਹੁਤ ਜ਼ਿਆਦਾ ਹਰਟ ਸੀਗਾ। ਜਾਂ ਹੀ ਵਾਜ਼ ਰਾਈਟ, ਨਾਟ ਈਗੋ, ਮਤਲਬ ਉਹ ਹੀ ਵਾਜ਼ ਰਾਈਟ। ਮੈਨੂੰ 1 ਸਾਲ ਦਿਵਿਆ ਜੀ I struggled after getting into the immigration business. You got into immigration business? Yes, 2003 ਅੰਮ੍ਰਿਤਸਰ ਤੋਂ। ਹਾਂਜੀ। 1 ਸਾਲ ਮੈਂ ਕੋਈ ਵੀਜ਼ਾ ਨਹੀਂ ਲਵਾ ਪਾਇਆ। ਮੇਰਾ ਵੀਜ਼ਾ ਲੰਡਨ ਦਾ ਐਕਸਪਾਇਰ ਹੋ ਗਿਆ, ਮੇਰੇ ਕੋਲ ਇੱਥੇ ਕੋਈ ਕੰਮ ਕਰਨ ਨੂੰ ਨਹੀਂ, ਪੇਰੈਂਟਸ ਦੋਨੋਂ ਜਗ੍ਹਾ ਬੰਦ ਹੋ ਗਿਆ ਐਂਡ ਆਈ ਵਾਸ ਬਲੈਕ ਆਊਟ। ਯਾ ਮੈਂ ਕੀ ਕਰ ਲਿਆ ਆਪਣੀ ਜ਼ਿੰਦਗੀ ਨਾਲ। ਮੈਨੂੰ ਇੱਕ ਬੰਦਾ ਮਿਲਿਆ ਨਿਲੇਸ਼ ਟੰਡਨ, ਜਿਨ੍ਹਾਂ ਨੇ ਮੈਨੂੰ ਇਮੀਗ੍ਰੇਸ਼ਨ ਸਿਖਾਈ। ਉਹਨਾਂ ਨੇ ਮੈਨੂੰ, ਮੈਂ ਕਿਹਾ ਸਰ ਮੈਂ ਜਦੋਂ ਮੈਨੂੰ ਲੋੜ ਨਹੀਂ ਸੀ ਨਾ, ਆਈ ਹੈਲਪਡ ਸਮਬਡੀ, ਉਹਦਾ ਵੀਜ਼ਾ ਇੱਦਾਂ ਲੱਗਾ ਵਿਦਾਊਟ ਐਨੀਥਿੰਗ ਐਂਡ ਨਾਓ ਇਟਸ ਮਾਈ ਬਿਜ਼ਨਸ। ਇਹ ਮੇਰੀ ਬ੍ਰੈਡ ਐਂਡ ਬਟਰ ਹੈ। ਐਂਡ 1 ਸਾਲ ਹੋ ਗਿਆ ਮੈਨੂੰ ਲੋਕੀ ਗਾਲਾਂ ਕੱਢ ਰਹੇ ਐਂਡ ਆਈ ਐਮ ਨਾਟ ਏਬਲ ਟੂ ਟੇਸਟ ਫਸਟ ਸਕਸੈਸ ਆਫ ਮਾਈ ਲਾਈਫ। ਕਹਿੰਦਾ ਫਰਕ ਹੈ, ਕਹਿੰਦਾ ਅਰਲੀਅਰ ਯੂ ਵਰ ਹੈਲਪਿੰਗ ਅਦਰਸ, ਨਾਓ ਯੂ ਆਰ ਵਰਕਿੰਗ ਬਿਕਾਜ਼ ਆਫ ਯਰ ਓਨ ਗਰੀਡ, ਸੋ ਦੇਰ ਇਜ਼ ਅ ਡਿਫਰੈਂਸ ਇਨ ਯਰ ਐਕਸ਼ਨਸ।
आई सैड नहीं पहले भी मेहनत सी हुण भी मेहनत है। कहंदा ओके अपने दिल नूं फरोल। दिव्या जी आई वेंट बैक टू माई होटल की मतलब छोटे ਜਿਹੜੇ गेस्ट हाउस ਹੁੰਦੇ सोचदा रहा सारी रात कि यार ही इज़ राइट। उदों मेरे अंदर एक ना जनून सी कि यार मैनूं इहनूं करके देना है, ये मियाँ बीबी नूं इकट्ठे करना है। एंड अज ये है कि मैनूं इस करके मैनूं कोई मतलब नहीं कि इन्हां दी फैमिली च की है की नहीं है। दीज आर द केसिस फॉर मी एंड आई वांट टू मेक मनी। सो ही इज़ राइट। नैक्सट डे मॉर्निंग आई वेंट बैक टू हिम। मैंने ले सर मैनूं इमीग्रेशन सिखाओ। So he taught me the immigration. That's how my journey started. 1st of November 2003, I started my career in immigration from Ludhiana. And then मैं पिछे मुड़ के और बाद चो नहीं देखा। Then from immigration, मैंने उदों एक गल समझ आ गई दिव्या जी कि you always win when there is something for others. Otherwise ਜਿੱਤ ਕੇ ਵੀ ਤੁਸੀਂ struggle ਕਰਦੇ ਰਹਿੰਦੇ ਹੋ, ਤੁਹਾਡੀ ਉਹ ਕਿੱਕ ਮੁੱਕ ਜਾਂਦੀ ਹੈ, ਜਿਸ ਕਰਕੇ ਬਹੁਤ ਸਾਰੇ ਲੋਕਾਂ ਦੇ ਕਰੀਅਰ ਮੈਂ ਖਰਾਬ ਹੁੰਦੇ ਦੇਖੇ ਆ ਜ਼ਿੰਦਗੀ 'ਚ ਕਾਮਯਾਬ ਹੋਣ ਦੇ ਬਾਵਜੂਦ ਵੀ। एंड वो किक मिलन का रस्ता सिर्फ एक ही है कि वी ऑलवेज डू जिहदे सामने वाले कोल पहले चल जाए तो यू शुड बी द एंड यू मस्ट बी द लास्ट वन कि भी जिन्हों कुछ मिलना है। एंड देन मज़ा भी आता रहना है, एवरी डे कुछ सीखने को भी मिलता रहना है। दिस इज़ अबाउट माई जर्नी। 2014 वॉज माई टर्निंग पॉइंट अगेन कि जो तुम जिंदगी सोच लेंदे हो ना कि यार हुण हो गया, उदों फिर बंदा कहता है कि आपू नहीं खुदा है कि भी यार हुण सानूं किसी दी कोई लोड़ नहीं। उदों एकदम कुछ हुंदा है, दैन यू अगेन गो बैक। दैट्स पर आप उत्ते वाले दा तरीका हुंदा है कि कोई नहीं खड़े रख तैनूं दसदे आ। सो 2014 वाज द टर्निंग पॉइंट ऑफ द लाइफ कि उदों इमीग्रेशन इंडस्ट्री दे विच हो गया सीगा, सारियां कंट्रीज़ वालों ऑलमोस्ट ये कह दिता गया सीगा कि वी डोंट नीड पीपल फ्रॉम पंजाब। रेगुलेशंस बहुत स्ट्रिक्ट कर दिते गए सीगे। And that was the time when we were struggling and we started and added a new country called Canada कि यार चलो ਅਸੀਂ UK and Australia ਕਰਦੇ ਹਾਂ। ਹੁਣ ਕੈਨੇਡਾ ਇੰਨੀ ਬਾਅਦ ਆਇਆ ਹੈ? ਹਾਂ ਕੈਨੇਡਾ 2009 ਤੋਂ ਸ਼ੁਰੂ ਹੋ ਰਿਹਾ ਸੀਗਾ। 2009 ਤੋਂ ਲੋਕੀ ਜਾਣੇ ਸ਼ੁਰੂ ਹੋਏ ਆ ਕੈਨੇਡਾ ਦੇ ਵਿੱਚ। ਪਹਿਲੇ UK ਸੀਗਾ, ਆਸਟ੍ਰੇਲੀਆ ਦਾ ਟਾਈਮ ਸੀਗਾ 2003 to 2008। ਦੈਨ ਇੱਕ ਬ੍ਰੇਕ ਲੱਗੀ, ਦੈਨ 2012 ਤੋਂ ਫਿਰ ਆਸਟ੍ਰੇਲੀਆ ਸ਼ੁਰੂ ਹੋ ਗਿਆ। UK got stopped in 2012। सो वो कंसिस्टेंटली हौली कैनेडा चल रहा सी, बट 2014 जो पीक ते सीगा। सो 2015 आई वेंट टू कैनेडा एंड मैं उदों जाके कॉन्ट्रैक्ट्स मंगने शुरू किए क्योंकि जे किते स्टूडेंट भेजने तो कॉन्ट्रैक्ट चाहिए है। कुछ कॉन्ट्रैक्ट मिल गए, कुछ ने मना किया। 2016 एक कॉलेज मेरे को 200 बच्चा किसी के थ्रू भेजा सी। मैं उन्होंने को गया, मैं कहा जी आई नीड अ कॉन्ट्रैक्ट। तो they gave me the contract. I came back, we announced on the newspaper, in the newspapers, and we were everywhere that, you know, we got the contract of this. And then few of your lovers and your best wishers, and मैं कहूँगा कि वो बंदे जिहड़े तुहानूं जिंदगी च रीज़न है तुहाडी जित दा, those people emailed your dark side of yours कि that, you know, ये तुसी अपनी कॉलेज दे उत्ते स्पॉट लगवा लेना, ये करदे है, ये करदे है, and all those things. Then we got an email, सब कुछ अनाउंसमेंट ऑफिशियली हो गया कि सॉरी वी कैन नॉट वर्क विद यू। ओ ਅਸੀਂ ਦੁਬਾਰਾ ਫਲਾਈਟ ਫੜੀ ਕੈਨੇਡਾ। वी gave the representation that what made you say this, and then ਜੀ ਫਾਈਨਲੀ ਉਹਨਾਂ ਨੇ ਨਹੀਂ ਕੀਤਾ। ਚੰਗੀ ਉਹਨਾਂ ਨੇ ਸਾਨੂੰ ਇੱਜ਼ਤ ਮਾਨ ਬਖਸ਼ਿਆ ਉੱਤੇ ਬਿਠਾ ਕੇ, ਚਲੋ ਠੀਕ ਹੈ। ਐਂਡ ਦੈਨ ਫਾਈਨਲੀ ਦ ਫਰੈਂਡ ਆਫ ਮਾਈਨ ਸੁਹੇਲ ਐਂਡ ਪੁਨੀਤ ਦੇ ਵਰ ਵਿਦ ਮੀ। ਉਹਨਾਂ ਨੇ ਮੇਰੇ ਸ਼ੋਲਡਰ ਤੇ ਹੱਥ ਰੱਖਿਆ ਕਿ ਇਨਫ, ਇਹ ਤੋਂ ਜ਼ਿਆਦਾ ਹੁਣ ਸੁਣਨ ਦੀ ਲੋੜ ਨਹੀਂ, ਚੱਲ ਚਲੀਏ। तो then I said one thing, ਤੁਸੀਂ ਜਦ ਸੁਣਦੇ ਹੋ ਤੁਹਾਨੂੰ ਗੁੱਸਾ ਨਹੀਂ ਆਇਆ? ਪੰਜਾਬੀ ਹੋ? ਹਾਂ that's okay। ਦੋ ਤਰੀਕੇ ਨਾ, ਜਾਂ ਗੁੱਸਾ ਕਰ ਲਓ ਤੇ ਜਾਂ ਉਹਦੇ ਚੋਂ ਸਿੱਖ ਲਓ ਕਿ ਵੀ ਮੈਂ ਹਮੇਸ਼ਾ ਇਹ ਦੇਖਦਾ ਕਿ ਸਾਹਮਣੇ ਵਾਲੇ ਦਾ ਬੈਕਗਰਾਉਂਡ ਕੀ ਹੈ, ਕਿ ਉਹਦੇ ਆਪਣੇ ਵਰਡਸ ਹੈ ਜਾਂ ਉਹਨੂੰ ਡਰਾਈਵ ਕੀਤਾ ਜਾ ਰਿਹਾ। ਜੇ ਤੇ ਉਹਦੇ ਆਪਣੇ ਵਰਡਸ ਹੈ, I always make sure to address those, and ਜੋ ਕਿਸੇ ਦੇ ਵਰਡ ਹੈ then I smile and I make sure that they will regret। that is with my action। ਮੈਂ ਛੋਟਾ ਸੀ, ਮੈਂ ਸਚਿਨ ਤੰਦੂਰਕਰ ਨੂੰ ਸੁਣਿਆ, he was a kid when he entered the Indian team ਤੇ ਉਹਨਾਂ ਨੂੰ ਆਊਟ ਕਰਤਾ ਸੀ। ਤੇ ਦੈਨ ਇੱਕ ਕਮੈਂਟੇਟਰ ਨੇ ਕੁਐਸਚਨ ਪੁੱਛਿਆ, ਕਹਿੰਦੇ ਜੀ ਪਾਕਿਸਤਾਨੀ ਬੋਰਡ ਕਹਿੰਦਾ ਹੈ ਕਿ ਇੰਡੀਅਨ ਕ੍ਰਿਕਟ ਬੋਰਡ ਨੇ ਬੱਚਿਆਂ ਨੂੰ ਸ਼ਾਮਿਲ ਕਰਨਾ ਸ਼ੁਰੂ ਕਰਤਾ। ਐਂਡ ਹਿਸ ਰਿਪਲਾਈ ਵਾਜ਼ ਕਿ ਲੈਟ ਮਾਈ ਬੈਟ ਗਿਵ ਆਲ ਦ ਆਨਸਰਸ। But always your work should be talking for you. Correct. It should be like that. Words ਤਾਂ ਸਾਰੇ ਬੋਲ ਦਿੰਦੇ ਆ ਜੀ, ਆ ਕਰ ਲੂੰਗਾ, ਆ ਕਰ ਲੂੰਗਾ। So then from immigration, then what was your journey? That is starting na। Oh, that's starting. Okay. ਉਹ ਮੀਟਿੰਗ ਦੇ ਵਿੱਚ ਸੀਗਾ। ਜਦੋਂ ਉਹਨੇ ਮੇਰੇ ਸ਼ੋਲਡਰ ਤੇ ਹੱਥ ਰੱਖਿਆ, ਤਾਂ I said ਕਿ ਰਾਈਟ, ਹੁਣ ਮੈਂ ਤੁਹਾਡੇ ਨਾਲ ਨਹੀਂ, ਤੁਹਾਡੇ ਸਾਹਮਣੇ ਕੰਮ ਕਰਾਂਗਾ।
ਐਂਡ ਵੀ ਡਿਸਾਈਡਡ ਇਨ ਦੈਟ ਡੇ ਕਿ ਅੱਜ ਅਸੀਂ ਆਪਣਾ ਕਾਲਜ ਖਰੀਦਾਂਗੇ, ਆਪਣਾ ਕਾਲਜ ਖਰੀਦਾਂਗੇ, ਅਸੀਂ ਆਪਣਾ ਕਾਲਜ ਬਣਾਵਾਂਗੇ, ਅਸੀਂ ਕਿਸੇ ਨੂੰ ਸਟੂਡੈਂਟ ਦੇਵਾਂਗੇ। Okay. So that's how we took over the first brand called Academy of Learning in Canada, Toronto, Bay and Queen. 2016 was the time ਜਦੋਂ ਉਦੋਂ ਮੈਂ 1 ਮਹੀਨੇ ਵਾਸਤੇ ਇੱਥੋਂ ਗਿਆ, ਮਤਲਬ ਹਫਤੇ ਵਾਸਤੇ ਗਿਆ ਸੀਗਾ ਇੱਥੋਂ ਕੈਨੇਡਾ। I stayed there for 4 months and I made sure ਕਿ ਮਾਲਕ ਨੇ ਉਹ ਬਲ ਬਖਸ਼ਿਆ, ਐਨਰਜੀ, ਸਦਬੁੱਧੀ ਦਿੱਤੀ ਕਿ we made sure that ਹੁਣ ਅਸੀਂ ਕਾਲਜ ਸਾਈਨ ਆਫ ਕਰ ਲਿਆ। ਜਦੋਂ ਮੈਂ ਵਾਪਸ ਆਇਆ, ਮੈਂ ਕੰਟਰੈਕਟ ਲੈਣ ਲਈ ਗਿਆ ਸੀ, ਬਾਬਾ ਜੀ ਨੇ ਜਦੋਂ ਵਾਪਸ ਇੱਥੇ ਲੈ ਕੇ ਆਏ ਤਾਂ ਕਾਲਜ ਦਾ ਮਾਲਕ ਬਣਾ ਕੇ ਲੈ ਕੇ ਆਏ। ਐਂਡ ਐਜ਼ ਵੀ ਸਪੀਕ we have 18 colleges in Canada. We are the largest in Ontario. Not one of the, we are the largest in Ontario when it comes to the KPIs, when it comes to the compliances. Then we have 4 colleges in Australia. क्योंकि ये journey फिर उत्थे नहीं रुकी. Well, let's move to Australia as well. Let's do it and let's be a global. So what exactly do you do? Do you also take students from here? ਉੱਥੇ ਜਾਂਦੇ ਉਧਰ ਲਿਓ ਇਹ ਸੀਗਾ ਕਿ ਹੁਣ ਟੇਬਲ ਤੇ ਦੋਵੇਂ ਬੰਨੇ ਬੈਠਣਾ ਕਿ ਆਪਣੇ ਬੱਚੇ ਆਪਣੇ ਕਾਲਜ ਭੇਜਾਂਗੇ। ਬਟ ਵੈਨ ਵੀ ਜੰਪਡ ਇਨਟੂ ਦੈਟ ਸੀ ਵੀ ਸੌ that is the red ocean what we are talking about. There is a great opportunity available that let's work with the government. We started working with the government. So we ਸਾਡੀ 38,000 ਸਟੂਡੈਂਟ ਦੀ ਪੋਪੂਲੇਸ਼ਨ ਹੈ ਉੱਥੇ ਇਸ ਵੇਲੇ ontario ਦੇ ਵਿੱਚ। all are government funded applications. That means ਸਾਰੇ Canadian PR or Canadian citizen ਹੈ, no international, no nothing, just the Canadian PR and ਜਿਹੜੇ ਉੱਥੋਂ ਦੇ ਵਸਨੀਕ ਹੈ ਉਹਨਾਂ ਨੂੰ ਪੜ੍ਹਾਉਂਦੇ ਹਾਂ। We are a private career college. We exist for to get the second career for any, ਕਿਉਂਕਿ ਨਾਰਮਲੀ ਕੀ ਹੁੰਦਾ ਕਿ ਤੁਸੀਂ 25 30 35 ਤੱਕ ਠੀਕ ਰਹਿੰਦੇ ਹੋ। ਆਫਟਰ 35 ਤੁਹਾਡੇ ਜਿਹੜੇ ਲਰਨਿੰਗ ਸਕਿੱਲਸ ਹੈ ਨਾ ਇਨ ਦਾ ਐਜੂਕੇਸ਼ਨ ਬਹੁਤ ਲੋਕਾਂ ਦੇ 80% ਤੱਕ ਖਤਮ ਹੋ ਜਾਂਦੇ ਹੈ। ਐਂਡ ਉਹਨੂੰ ਕਈ ਐਰੋਗੈਂਸ ਦਾ ਨਾਮ ਦੇ ਦਿੰਦੇ, ਕਈ ਕਹਿ ਦਿੰਦੇ ਲਰਨਿੰਗ ਸਵਿਚ ਆਫ ਹੋ ਗਿਆ। But major problem we identified is people are not comfortable to go back to the schools after the 35. So those, you have schools for correct, people who are post 35? Yes. And oh, that's nice. We have over 100 subjects over 100 courses we offer. Courses like what? From the law to the health sciences to the nurses, AI, marketing. And marketing we have very specific courses. Not only a vast marketing, there's a stack of marketing that you want to be a brand ambassador in promotions, or you want to be a top-notch somebody to be count on in branding, advertisement or marketing. But people call it just marketing. That's a very vague. ਤੁਸੀਂ ਇਹ ਕਹਿ ਰਹੇ ਹੋ ਕਿ ਮਤਲਬ ਜ਼ਿੰਦਗੀ ਉਨੀ ਕਿ ਉਹਨੂੰ ਫਰੈਗਮੈਂਟਾਈਜ਼ ਨਹੀਂ ਕਰਨਾ ਚਾਹੀਦਾ ਕਿ ਇਸ ਉਮਰ 'ਚ ਆ ਕਰੋ, ਇਸ ਉਮਰ 'ਚ ਆ ਕਰੋ, which is amazing. I think ਮੇਰਾ ਇਹ ਕਰਨ ਦਾ ਇੱਕ ਬਹੁਤ ਅਹਿਮ ਇਹ ਸੀਗਾ ਕਿ ਕਿਉਂਕਿ ਪੰਜਾਬ ਤੋਂ ਹੈਗੀਆਂ ਤੇ to celebrate people who have done so much for the place. ਤੇ ਮੈਂ ਇੱਕ ਗੱਲ ਥੋੜੀ ਨੋਟਿਸ ਕੀਤੀ ਇੰਨੀ ਤੁਸੀਂ ਜਿਹੜੀ ਕਨਵਰਸੇਸ਼ਨ ਮੈਨੂੰ ਸੁਣਾਈ ਉਹਦੇ 'ਚ ਕਿ ਤੁਸੀਂ ਹਰ ਥਾਂ 'ਤੇ ਹਰ ਜਗ੍ਹਾ 'ਤੇ ਕਿਤੇ ਨਾ ਕਿਤੇ ਹਰੇਕ ਦਾ ਨਾਂ ਲਿੱਤਾ। ਲੋਕ ਨਾਰਮਲੀ ਕਹਿੰਦੇ ਕਿ ਮੇਰੇ ਸੀਗੇ ਉਹਨਾਂ ਨੇ ਮੈਨੂੰ ਸਿਖਾਇਆ ਸੀ, ਮੈਨੂੰ ਇੱਕ ਦੋਸਤ ਮਿਲਿਆ ਸਾਊਥ ਹਾਲ ਉਹਨੇ ਸਿਖਾਇਆ, ਮੇਰੇ ਨਾਲ ਕੈਨੇਡਾ 'ਚ ਕੋਈ ਹੋਰ ਸੀ। what you did was you were taking names ਕਿ ਬਾਦਲ ਸੀਗਾ, ਨਿਲੇਸ਼ ਸੀਗਾ, you know, taking names. ਤੇ ਜਿਹੜਾ ਤੁਹਾਡਾ ਮੈਂ ਪ੍ਰੋਫਾਈਲ ਪੜ੍ਹ ਰਹੀ ਸੀਗੀ ਉਹਦੇ 'ਚ ਲਿਖਿਆ ਸੀਗਾ ਕਿ ਹਮੇਸ਼ਾ ਤੁਸੀਂ ਸਾਰਿਆਂ ਨੂੰ ਇਕੱਠਿਆਂ ਲੈ ਕੇ ਚੱਲਦੇ ਹੋ। ਜੀ ਦਿਸ ਕੇਮ ਵਿਦ ਯੋਰ ਐਕਸਪੀਰੀਐਂਸਿਸ ਕਿ ਤੁਹਾਨੂੰ ਲੱਗਿਆ ਹਰੇਕ ਨੂੰ ਅਪਰੀਸੀਏਸ਼ਨ ਦੇਣਾ ਬਹੁਤ ਜ਼ਰੂਰੀ ਹੈ ਕਿ ਤੁਹਾਨੂੰ ਲੱਗਿਆ ਕਿ ਹਾਊ ਡਜ਼ ਦਿਸ ਕੁਆਲਿਟੀ ਕਮ? ਓਕੇ, ਸੋ ਮੈਂ ਇੱਕ ਚੀਜ਼ ਦੇਖੀ, ਜਦੋਂ ਤੁਸੀਂ ਉਦਾਸ ਹੁੰਦੇ ਹੋ ਜਾਂ ਰੋਂਦੇ ਹੋ ਨਾ, ਤੁਹਾਨੂੰ ਇੱਕ ਯਾਰ ਤੇ ਚਾਹੀਦਾ ਹੁੰਦਾ ਜਿਹੜਾ ਤੁਹਾਨੂੰ ਹਿੰਮਤ ਦੇ ਦੇ। ਕੋਈ ਨਹੀਂ, ਜਾਂ ਇੱਕ ਬੰਦਾ ਇੱਦਾਂ ਦਾ ਹੋਣਾ ਚਾਹੀਦਾ ਜਿਹੜਾ ਕੁਝ ਨਹੀਂ ਬੋਲ ਰਿਹਾ ਬਟ ਤੁਹਾਡੇ ਨਾਲ ਹੈ, ਦੇਖ ਰਿਹਾ ਕਿ ਇਸ ਵੇਲੇ you're not in a situation or a mood to listen anything, but ਉਹ ਇੱਕ ਕਮਿਟਡ ਦੋਸਤ ਹੁੰਦਾ ਹੈ। ਸੋ ਮੈਂ ਜਦੋਂ ਆਪਣਾ ਵੀਜ਼ਾ ਐਪਲੀਕੇਸ਼ਨ ਅਪਲਾਈ ਕੀਤੀ ਸੀ ਨਾ, the first time my visa application got refused and ਮੇਰਾ ਦਿਲ ਇਹ ਕਰ ਰਿਹਾ ਸੀਗਾ ਕਿ ਦਿੱਲੀ ਤੋਂ ਜਦੋਂ ਅੰਮ੍ਰਿਤਸਰ ਵਾਪਸ ਆ ਰਿਹਾ ਸੀ ਕਿ ਟ੍ਰੇਨ ਤੋਂ ਛਾਲ ਮਾਰਦਾ। ਐਂਡ ਸੰਜੇ ਵਾਸ ਵਨ ਪਰਸਨ ਕਿ ਵੀ ਜਿਹੜਾ ਮੈਨੂੰ ਸਟੇਸ਼ਨ ਤੇ ਲੈਣ ਆਇਆ। ਅਗੇਨ ਯੂ ਹੈਵ ਟੇਕਨ ਅ ਨੇਮ। ਯਾ, ਸੋ ਮੋਟਰਸਾਈਕਲ ਤੇ ਅਸੀਂ ਨਾ ਉਹ ਭੰਡਾਰੀ ਪੁਲ ਦੇ ਉੱਪਰ ਖੜੇ ਸੀ ਤੇ ਮੈਂ ਕਿਹਾ ਯਾਰ ਸੰਜੇ ਮੇਰਾ ਦਿਲ ਕਰ ਰਿਹਾ ਮੈਂ ਇੱਥੋਂ ਛਾਲ ਮਾਰਦਾ। ਮੈਨੂੰ ਕਹਿੰਦਾ ਮੈਨੂੰ ਪਤਾ ਕਿ ਤੂੰ ਜ਼ਿੰਦਗੀ 'ਚ ਬਹੁਤ ਅੱਗੇ ਜਾਏਗਾ, ਬਸ ਹਿੰਮਤ ਨਾ ਛੱਡੀ, ਮੈਂ ਤੇਰੇ ਨਾਲ ਆ। ਮੈਨੂੰ ਪਤਾ ਕੁਛ ਨਹੀਂ ਕਰ ਸਕਦਾ ਸੀ। ਕਈ ਵਾਰ ਸਿਰਫ ਸੁਣਨਾ ਬਹੁਤ ਜ਼ਰੂਰੀ ਹੁੰਦਾ ਤੇ ਕਈ ਵਾਰ ਉਹ ਜਿਹੜੀ ਕਿੱਕ ਸੀ ਨਾ, ਮੈਂ ਉਹਦੇ ਵੱਲ ਤੱਕਿਆ, ਤੈਨੂੰ ਮੇਰੇ 'ਚ ਕੀ ਦਿਸਦਾ? ਮੇਰਾ ਪਿਓ ਕਹਿੰਦਾ ਤੂੰ ਨਿਕੰਮਾ ਹੈ,
ਠੀਕ ਹੈ ਮੇਰੇ ਦੋਸਤ ਕਹਿੰਦੇ ਤੂੰ ਲੜਾਕਾ ਹੈ ਤੂੰ ਹਰ ਜਗ੍ਹਾ ਲੜਦਾ ਤੈਨੂੰ ਮੇਰੇ 'ਚ ਕੀ ਦਿਸਦਾ ਜਿਹੜਾ ਮੈਨੂੰ ਨਹੀਂ ਪਤਾ ਕਹਿੰਦਾ ਮੈਨੂੰ ਪਤਾ ਤੂੰ ਕਰ ਲੇਗਾ ਯੂ ਆਲਵੇਜ਼ ਵਿਨ ਵੈਨ ਇਫ ਯੂ ਹੈਵ ਦ ਟਰਸਟ ਆਫ ਪੀਪਲ ਐਂਡ ਉਹ ਹੈ ਕਿ ਦੋ ਯਾਰ ਜ਼ਿੰਦਗੀ 'ਚ ਇੱਦਾਂ ਦੇ ਹੋ ਜਾਣ ਨਾ ਕਿ ਸਾਨੂੰ ਪਤਾ ਤੂੰ ਕਰ ਲੇਗਾ ਤੁਸੀਂ ਉਹ ਵਿਸ਼ਵਾਸ ਲੋਕਾਂ ਦਾ ਤੁਹਾਡੇ ਪ੍ਰਤੀ ਉਹ ਤੁਹਾਨੂੰ ਜਿਤਾ ਦਿੰਦਾ ਤੁਸੀਂ ਹਸਪਿਟੈਲਿਟੀ ਰੀਅਲ ਏਸਟੇਟ ਯੂਨੀਵਰਸਿਟੀਜ਼ ਯੂ ਨੇਮ ਇਟ ਯੂ ਡੂਇੰਗ ਐਵਰੀਥਿੰਗ ਮੈਨੂੰ ਦੱਸੋ ਪੰਜਾਬ ਲਈ ਤੁਹਾਨੂੰ ਕੀ ਲੱਗਦਾ ਹੁਣ ਕੀ ਕਰਨਾ ਚਾਹੀਦਾ ਕਿ ਆਪਾਂ ਹੋਰ ਡਿਵੈਲਪ ਹੋਈਏ ਦੇਖੋ ਪੰਜਾਬ ਦੇ ਵਿੱਚ ਸਭ ਤੋਂ ਜ਼ਰੂਰੀ ਚੀਜ਼ ਹੈ one there's a gap between the education and what employers want I being an employer in hospitality there's a gap between what an employer want and what our schools and the universities are teaching they are not bad they are not doing anything wrong but the hands on experience is very important today's generation they want one thing ਉਹਨਾਂ ਨੂੰ ਪੜ੍ਹ ਕੇ ਨਹੀਂ ਸਮਝ ਆਉਂਦੀ ਦੇਖ ਕੇ with example ਬਹੁਤ ਜਲਦੀ ਸਮਝ ਆਉਂਦੀ ਹੈ so I think that is a missing area which I identified being an educationist in Canada I haven't got the opportunity to add value in the education sector here in my state but whenever you know any incident happen ਜਾਂ ਕੁਛ ਹੋਏਗਾ ਜੇ ਮਾਲਕ ਨੇ ਲਿਖਿਆ ਤੇ ਫਿਰ ਉਹਦੇ ਵਿੱਚ ਵੀ ਸ਼ੁਰੂ ਹੋ ਜਾਣਗੇ so for Punjab I'm very clear ਕਿ employment create ਕਰਨੀ ਹੈ ਬਿਲਕੁਲ ਤਾਂ ਕਿ ਲੋਕ ਇੱਥੇ ਰਹਿਣ ਇੱਥੇ ਲੋਕੀ ਇੱਥੇ ਰਹਿਣਾ ਸ਼ੁਰੂ ਹੋ ਗਏ ਦਿਵਿਆ ਜੀ ਹੁਣ ਉਹ ਬਾਹਰ ਵਾਲਾ ਪੁੱਸ ਨਿਕਲ ਗਿਆ ਅੱਛਾ ਉਹ 2-3 ਡਿਕੇਡ ਬਹੁਤ ਚੱਲਿਆ ਮਤਲਬ ਜੇ ਮੈਂ ਆਪਣੀ ਗੱਲ ਕਰਾਂ ਮੈਂ ਬਹੁਤ ਸਾਰੇ ਸਟੂਡੈਂਟਸ ਨੂੰ ਬਾਹਰ ਭੇਜਿਆ ਐਂਡ ਆਈ ਐਮ ਵੈਰੀ ਪ੍ਰਾਊਡ ਟੂ ਸੇ ਕਿ